ਪਹਿਲਾਂ ਵੀ ਭਾਈ ਸਤਨਾਮ ਸਿੰਘ ਜੀ ਨੇ ਬੇਨਤੀ ਕੀਤੀ ਸੀ ਕਿ ਬੜੇ ਪਿਆਰ ਦੇ ਨਾਲ ਅੱਜ ਜੇ ਆਪਾਂ ਇਸ ਥਾਂ ਤੇ ਆਏ ਹਾਂ, ਮੈਂ ਵੇਖ ਰਿਹਾ ਸਤਿਕਾਰਯੋਗ ਮਾਤਾ ਚਰਨ ਕੌਰ ਜੀ, ਬਾਪੂ ਬਲਕਾਰ ਸਿੰਘ, ਅੱਜ एक चीज़ देख के हैरानी होंगी पई है ना। देख लो कि सरकार ने उस वेले सिद्धू मूसेवाले की जो सिक्योरिटी वापस ली तो सरकार के मीडिया सलाहकार ने मीडिया के दस दिता है ना कि उसकी सिक्योरिटी वापस ले ली है। दूजे दिन ही यह हादसा हो जाता है ना, तो सिद्धू मूसेवाले गोलियां मार दित्तियां जानियां। पर अज देख लो पुलिस उही सरकार उही प्रशासन अज सिद्धू मूसेवाले के बुत के उपर सिक्योरिटी लाई बैठा। दसो बुत नूं कहदा खतरा, जीदे जी जिन्हों खतरा सी उहदी तां सिक्योरिटी वापस लै ली सरकार ने, हुण सरकार बुत्तां दी राखी करवा रही है। हद आ यार। अज वैसे हवेली दे विच ओपरे बंदियां नूं अंदर जाना अलाउड नहीं सीगा, चलो वो मानते सिक्योरिटी रीजन करके, तो बाकी बेबे बापू ने भी सिद्धू मूसेवाले दे चले जाना सी मंडी नूं, तो इस करके भी हवेली दे विच ओपरे बंदियां नूं एंट्री बैन सीगी है ना, ਤੇ ਅੱਜ ਉਹ ਕਿਸੇ ਨੂੰ ਉਪਰੇ ਨੂੰ ਮਿਲੇ ਵੀ ਨਹੀਂ ਹੈਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਮਾਨਸੇ ਜ਼ਿਲ੍ਹੇ 'ਚ ਪਿੰਡ ਮੂਸੇ, ਸਿੱਧੂ ਮੂਸੇਵਾਲੇ ਦੀ ਸ਼ੁਭਦੀ ਸਿੰਘ ਦੀ ਬਰਸੀ ਆ, ਤੇ ਆਪਾਂ ਅੱਜ ਬਰਸੀ 'ਤੇ ਚੱਲੇ ਹਾਂ। ਅਤੇ ਦਰਅਸਲ ਅਸੀਂ ਰਾਤ ਆ ਗਏ ਸੀ ਕਿਉਂਕਿ ਇੰਟਰਨੈਟ ਬੰਦ ਆ ਪੰਜਾਬ ਦੇ ਵਿੱਚ, ਅਤੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ ਇੱਥੋਂ ਹੁਣ ਮਾਨਸਾ ਹੈਗਾ 40 ਕਿਲੋਮੀਟਰ ਅਤੇ ਆਪਣੇ ਨਾਲ ਹੈਗਾ 2 ਜਣੇ। ਇੱਕ ਤਾਂ ਮੁੰਡਾ ਹੈਗਾ ਜੀ ਸਿਮਰਨ ਸਿੰਘ ਢਿੱਲੋਂ, ਪੰਜਾਬੀ ਲੋਕ ਚੈਨਲ 'ਤੇ ਤੁਸੀਂ ਦੇਖਿਆ ਹੋਣਾ ਮੁੰਡਾ ਪੱਤਰਕਾਰ ਆ, ਅਤੇ ਇੱਧਰ ਹੈਗਾ ਨਾਲ ਬਾਈ ਅਕਸ਼ੇ, ਉਹ ਠੀਕ ਹੈ। ਚਲੀਏ ਫਿਰ, ਚਲੋ ਮੁੰਡਿਓ, ਅਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਵੀਡੀਓ ਪੂਰੀ ਜ਼ਰੂਰ ਦੇਖਿਓ। ਪਹੁੰਚ ਗਏ ਜੀ ਮੂਸੇ ਵਾਲੇ ਪਿੰਡ, ਅਤੇ ਬਾਈ ਹੁਣੀ ਦੇਖੋ ਬਾਈ ਦੀ ਤਸਵੀਰ ਲਾ ਰਹੇ ਆ। ਬਾਈ ਬਹੁਤ ਸੋਹਣਾ ਸਟਿੱਕਰ ਆ ਜੀ, ਫੈਨ ਆ ਇਹਦੇ। ਚੱਲ ਮੈਂ ਤੁਹਾਨੂੰ ਬਾਅਦ ਵਿੱਚ ਦੱਸਦਾ ਸਟਿੱਕਰ। 5 ਸਾਲ ਤੋਂ ਇਸੇ ਨੂੰ ਸੁਣਦੇ ਆ ਰਹੇ ਆ ਜੀ। ਅੱਛਾ ਜੀ, ਕਿਹੜਾ ਪਿੰਡ ਆਪਣਾ? ਆਪਣਾ ਪਟਿਆਲਾ ਜ਼ਿਲ੍ਹਾ ਜੀ। ਅੱਛਾ, ਪਟਿਆਲੇ ਜ਼ਿਲ੍ਹੇ ਤੋਂ, ਠੀਕ ਆ ਜੀ, ਠੀਕ ਹੈ। ਰਾਤ ਹੀ ਆ ਗਏ ਸੀਗੇ ਜੀ ਇੱਥੇ? ਜੀ ਰਾਤ ਗਏ ਸੀ ਨਾ। ਇੱਥੇ ਹੀ ਸੁੱਤੇ? ਹਾਂ, ਇੱਥੇ ਸਾਹਮਣੇ। ਇੱਥੇ ਵੀ ਗਏ ਸੀ ਕੋਠੀ ਸਮਾਂ ਤੇ ਖੜਨ ਦਿੱਤਾ, ਫਿਰ ਉਰੇ ਬੈਠ ਗਏ ਸੀ। ਅੱਛਾ ਜੀ, ਫਿਰ ਇੱਥੇ ਆ ਕੇ ਬੈਠ ਗਏ। 15-20 ਮੁੰਡੇ ਸੀ। ਅੱਛਾ ਜੀ, ਹੋਰ ਬੈਠੇ ਜੀ, ਅਸੀਂ ਬੈਠ ਗਏ ਸੀ, ਫਿਰ ਅਤੇ ਗੱਡੀ 'ਚ ਪੈ ਗਏ ਉਹਦੀ ਸਵੇਰੇ, ਫਿਰ ਉੱਥੇ ਆਏ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਜਾ ਆਈਏ, ਅਸੀਂ ਵੀ ਕਰੀਏ ਦਰਸ਼ਨ। ਅਤੇ ਇੱਧਰ ਬਾਈਆਂ ਨੇ 69-11 ਤਿਆਰ ਕੀਤਾ ਹੋਇਆ, ਟਿੱਬਿਆਂ ਦੇ ਪੁੱਤ ਸ਼ੁਭਦੀਪ ਸਿੱਧੂ ਨੂੰ ਸਿੱਧੂ ਮੂਸੇਵਾਲੇ ਦੀ ਬਰਸੀ 'ਤੇ ਨਿੱਘੀ ਸ਼ਰਧਾਂਜਲੀ। ਅਤੇ ਇੱਥੇ ਮੇਨ ਰੋਡ ਤੋਂ ਜਿੱਦਾਂ ਬੈਰੀਕੇਡ ਕੀਤੀ ਹੋਈ ਆ, ਗੱਡੀਆਂ ਇੱਦਾਂ ਨਹੀਂ ਆ ਸਕਦੀਆਂ। ਉਹ ਸਾਹਮਣੇ ਬਾਈ ਦੀ ਹਵੇਲੀ ਦੱਸਦੀ ਆ। ਹਾਂ ਵੀ ਤਸਵੀਰਾਂ ਸਹੀ ਗੱਲ ਆ, ਜਿਹਨਾਂ ਦੀਆਂ ਜ਼ਮੀਰਾਂ ਨਹੀਂ ਵਿਕਦੀਆਂ ਉਹਨਾਂ ਦੀਆਂ ਤਸਵੀਰਾਂ ਵਿਕਦੀਆਂ। ਮੁੜ ਕਹਿ ਕੇ ਲੈ ਕੇ ਜਾਂਦੇ ਆਪਾਂ ਕੁਛ ਨਾ। ਦੇਖ ਲਓ ਕਿੰਨੇ ਲੋਕਾਂ ਨੂੰ ਰੋਜ਼ੀ ਰੋਟੀ ਦੇ ਕੇ ਗਿਆ ਆ। ਅੱਗੇ ਆ ਜਾਓ ਫਾਇਰ ਬ੍ਰਿਗੇਡ ਕੋਲ। ਅਤੇ ਇਹ ਮਹਾਰਾਜ ਦੀ ਪਾਲਕੀ ਚੱਲੀ ਆ ਆਪਣੇ ਮੰਡੀ ਦੇ ਵਿੱਚ, ਜਿੱਥੇ
बर्फी का मेन प्रोग्राम आ समागम आ जिते सारे उत्थे जा रहे हैं जसविंदर बराड़ जी मूसल के फादर साहब ते माता जी जा रहे हैं उत्थे हुण अनाज मंडी नूं इधर बाई की समाध बनी हुई है तो समाध से भी पुलिस ही पुलिस है तो अभी हवेली वाल भी देखा पुलिस बहुत ज़्यादा है तो अभी वैसे हम घर के उत्ते चले गया मंडी के जिते प्रोग्राम है तो आप भी इतों होकर बाद उधर जावे एक चीज़ देख के हैरानी होंगी पी है ना देख लो कि सरकार ने उस वेले सिद्धू मूसेवाले की जो सिक्योरिटी वापस ली तो सरकार के मीडिया सलाहकार ने मीडिया के दस दिता है ना कि उसकी सिक्योरिटी वापस ले ली है दूजे दिन ही यह हादसा हो जाता है ना तो सिद्धू मूसेवाले गोलियां मार दित्तियां जानियां पर अज देख लो पुलिस उही सरकार उही प्रशासन अज सिद्धू मूसेवाले के बुत के उपर सिक्योरिटी लाई बैठा दसो बुत नूं कहदा खतरा जींदे जी जिहनूं खतरा सी उहदी तां सिक्योरिटी वापस ले ली सरकार ने हुण सरकार बुत्तां दी राखी करवा रही है हद आ यार अज वैसे हवेली दे विच ऊपरे बंदिआं नूं अंदर जाना अलाउड नहीं सीगा चलो वो मानते सिक्योरिटी रीजन करके तो बाकी बेबे बापू ने भी सिद्धू मूसेवाले दे चले जाना सी मंडी नूं इस करके भी हवेली दे विच ऊपरे बंदिआं नूं एंट्री बैन सीगी है ना तो अज वह किसी नूं ऊपरे नूं मिले भी नहीं है चौथी नहीं जिदा एल लिखा ना हेलीकॉप्टर देखो जी सोलर से चलता मीडियम एल दे बाबे जिदा एम लिखा है ना उत्ते एल लिखा होना मेरे एक्सल होगा नहीं ये गईयां बस एल एम ओ बच्चे वाले साइज आ वो पा के ही देख ला पा के ही देख ला ना ਬਾਈ ਦੇ ਅਸਲੀ ਬਣਿਆ ਆ ਹਾਂ ਅਸਲੀ ਅਸਲੀ ਦਾ ਕਾਮ
ਇੱਧਰ ਨਹੀਂ ਆ, ਮਗਰਲੇ ਪਾਸੇ ਆ ਜਾ ਜਿਹੜੀ ਹੈ। ਬਾਈ ਨੇ ਟੈਟੂ ਬਣਾਇਆ, ਬਾਈ ਸੋਹਣਾ ਬਣਿਆ ਟੈਟੂ ਤੇਰਾ। ਕਿੱਥੋਂ ਆਏ ਆ? ਅਸੀਂ ਗੋਨੈਣੇ ਤੋਂ ਵੀਰੇ, ਅੰਮ੍ਰਿਤ ਮਾਨ ਦੇ ਪਿੰਡ। ਅੱਛਾ, ਸਹੀ ਆ ਸਹੀ ਆ। ਗਾਂ ਚੱਲੇ ਸੀਗੇ ਮਾਨਸੋ। ਠੀਕ ਆ, ਉਹ ਜਿੱਥੇ ਵਰਸੀ ਹੈਗੀ। ਠੀਕ ਹੈ ਠੀਕ ਹੈ, ਚੱਲ ਰੁਕ ਚੱਲੀ, ਪਹਿਲਾਂ ਟਾਈਮ ਸੀਗਾ ਆਪਣੇ ਕੋਲੇ। ਠੀਕ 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 ਹੈ ਬਾਈ ਜੀ। ਦੇਖ ਲਓ ਬਾਈ ਦੇ ਕਰਕੇ ਹੀ 59-11 ਦੇ ਜਿਹੜੇ ਖਿਡੌਣੇ ਆ ਉਹ ਵਿਕਦੇ ਕਿਸੇ ਟਾਈਮ 'ਤੇ। ਇਹਨਾਂ ਨੂੰ ਇਸ ਟਰੈਕਟਰ ਨੂੰ ਕਹਿੰਦੇ ਹੁੰਦੇ, ਪੁੱਛਦਾ ਨਹੀਂ ਸੀਗਾ ਹੈ ਨਾ ਕੋਈ, ਮਤਲਬ ਬਹੁਤ ਘੱਟ ਸੀਗਾ। ਅਤੇ ਇੱਧਰ ਬਾਬਾ ਜੀ ਵੀ ਫਲੈਟਾਂ ਕਰਵਾਉਣ ਡਿਆ ਆ। ਵੀਜ਼ਾ ਕਿੱਥੇ ਦਾ ਵੀਜ਼ਾ ਲਵਾਉਣਾ ਬਾਬੇ? ਆਹ ਮੁੰਡੇ ਨੂੰ ਭੇਜਣਾ ਬਾਹਰ, ਕਨੇਡਾ ਭੇਜ ਦਿਓ ਕਨੇਡਾ ਨੂੰ। ਇੱਧਰ ਅਕਸ਼ੇ ਦਾ ਵੀਜ਼ਾ ਲੱਗਣ ਲੱਗਾ ਜੀ। ਤੇ ਕਿੰਨੇ ਕੁ ਟਾਈਮ 'ਚ ਪਹੁੰਚ ਜੂ ਜੀ ਕੈਨੇਡਾ? ਅੱਧੇ ਘੰਟੇ 'ਚ ਪਹੁੰਚ ਜੂ ਬਾਬੇ, ਬਸ ਜ਼ਿਆਦਾ ਤੇਜ਼ ਨਾ ਹੋਵੇ ਭਾਵੇਂ ਫਲਾਈਟ ਭਾਵੇਂ ਸਟੇਅ ਵਾਲੀ ਕਰਾ ਦੇ ਤੂੰ। ਡਰਾਈਵਿੰਗ ਤਾਂ ਨਹੀਂ ਕਰਨੀ ਤੂੰ? ਨਹੀਂ ਨਹੀਂ, ਡਰਾਈਵਿੰਗ ਨਹੀਂ ਕਰਨਾ ਤੂੰ। ਨਾ ਵੀਜ਼ਾ ਥੋੜ੍ਹਾ ਅੱਧਾ ਕਰ ਲਾ। ਅੱਧਾ ਕਰ ਦੇ ਯਾਰ, ਚੱਲ ਭਾਈ ਬਾਬੇ ਨੇ ਰਾਹ 'ਚ ਰਹਿ ਲੈਣਾ ਫਿਰ। ਪਹਿਲਾਂ ਪੀਤਾ ਪੀਲਾ ਫਿਰ ਕਰਾ ਦਿਓ ਜੈਸ ਬਾਬਾ ਜੀ, ਦਿਓ ਪੂਰਾ ਹੀ ਦਿਓ, ਪੂਰਾ ਹੀ ਦਿਓ ਬਾਬਾ ਜੀ। ਉਹ ਨਹੀਂ ਕੁਛ ਨਹੀਂ ਹੁੰਦਾ, ਉਹ ਅਸੀਂ ਨਾਲ ਹੀ ਤਰੇ ਰਹਿੰਦਾ। ਇਹ ਕਿਤੇ ਕਹਿੰਦਾ ਕੁਛ ਲੈ ਫੜ, ਇਹ ਮੁੰਡੇ ਦਾ ਵੀਜ਼ਾ ਅੰਬੈਸੀ ਰਫੈਲ ਜਮ੍ਹਾਂ ਹੋ ਗਈ ਆ। ਅੱਧਾ ਘੰਟਾ ਲੱਗਣਾ ਕਿੱਧਰੋਂ ਪੁੱਛੋ, ਇਹ ਕਿੰਨੇ ਟਾਈਮ 'ਚ ਪਹੁੰਚ ਜੂਗਾ ਜੀ? ਅੱਧਾ ਘੰਟਾ ਲੱਗੂ। ਅੱਛਾ, ਇਹ ਸਿੱਧੀ ਫਲੈਟ ਹੈ ਜਾਂ ਸਟੇ ਵਾਲੀ? ਸਿੱਧੀ ਹੈ, ਸਿੱਧੀ ਫਲੈਟ ਹੈ ਹਨਾ। ਹੋਰ ਸਕਣਾ ਫਾਵਰ? ਬਸ ਬਸ ਦੇਖ ਲਾ ਬਾਬਾ, ਕਹਿੰਦਾ ਹੋਰ ਫਾਵਰ ਫਲੈਟ ਹੋ ਗਈ ਸਿੱਧੀ, ਬਸ ਦੇਖ ਲਾ ਬਾਬਾ। ਇੱਕ ਵਾਰ ਵੀਜ਼ੇ ਲਵਾ ਕੇ ਦਿਖਾਓ ਕਿੱਦਾਂ ਤੁਸੀਂ ਐ ਲਵਾਉਂਦੇ ਹੁੰਦੇ ਹਨਾ, ਅਮਰੀਕਾ ਇੰਗਲੈਂਡ। ਬਸ ਨਹੀਂ ਨਹੀਂ, ਠੀਕ ਹੈ ਠੀਕ ਹੈ ਠੀਕ ਹੈ, 20 ਰੁਪਏ ਲਓ। ਹਾਂਜੀ ਬਾਈ ਜੀ, ਕਿੱਦਾਂ ਹਾਲ ਚਾਲ? ਬਾਈਆਂ ਵੀ ਨਾ ਕੋਈ ਵਧੀਆ ਸੀ ਉਹ ਟੰਗੇ ਵਾ, ਦੇਖੋ ਉਹ ਬਲੈਕ ਵਾਲਾ ਕਿੰਨਾ ਜਾ ਹੈ ਨਾ। ਅਕਸ਼ੇ ਦੀ ਫਲੈਟ ਵੈਸੇ, ਅਕਸ਼ੇ ਵੈਸੇ ਲੋਕਾਂ ਨੇ ਗਾਲਾਂ ਵੀ ਕੱਢਣੀਆਂ ਵੀ ਬਰਫੀ ਤੇ ਉਹ ਕੀ ਕਰਦੇ ਆ ਹਨਾ, ਪਰ ਚਲੋ ਜਾ ਬਾਬਾ ਜੀ ਵੇਚਦੇ ਸੀ ਤਾਂ ਬਾਬੇ ਵੀਜ਼ੇ ਲਵਾਉਂਦੇ ਸੀ ਤਾਂ ਇੱਧਰ ਮੁੰਡੇ ਨੇ ਲਵਾ ਲਿਆ। ਇੱਧਰ ਵੀ ਦੇਖ ਉੱਦਾਂ ਆਮ ਹੀ ਜਿੱਦਾਂ ਤੁਸੀਂ ਸੰਡੇ ਨੂੰ ਦੇਖਦੇ ਆ ਨਾ, ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਸੰਡੇ ਨੂੰ, ਆਮ ਇੰਨਾ ਕੁ ਰਸ਼ ਹੁੰਦਾ ਜਿੰਨਾ ਕੁ ਅੱਜ ਆ ਹਨਾ, ਪਰ ਅੱਜ ਮੋਸਟਲੀ ਪੰਜਾਬ ਦੇ ਵਿੱਚ ਇੰਟਰਨੈਟ ਬੰਦ ਹੋਣ ਕਰਕੇ ਨਾ ਕਾਫੀ ਪ੍ਰਭਾਵ ਪਿਆ ਜਿੱਦਾਂ ਹਨਾ, ਲੋਕ ਆਉਣ ਦੇ ਵਿੱਚ ਜਿੱਦਾਂ ਲੋਕ ਆਏ ਨਹੀਂ ਜਿੱਦਾਂ, ਇਸ ਕਰਕੇ ਕਾਫੀ ਪ੍ਰਭਾਵ ਆ। ਜਿੰਨੇ ਕੁ ਵੀ ਲੋਕ ਪਹੁੰਚੇ ਆ ਇੱਥੇ, ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਜਵਾਨ ਲੱਗੇ ਹੋਏ ਆ। ਬਾਈ ਸਿਮਰਨ ਆਪਣਾ ਲੱਗਾ ਹੋਇਆ ਆਪਣੀ ਜਵਾਬ ਕਰਨ, ਤੇ ਬਾਈ ਇੰਟਰਵਿਊ ਲੈਣ ਡਿਆ ਆ। ਅਤੇ ਪਰ ਅਸੀਂ ਰਾਤ ਮਤਲਬ ਚੱਲੇ ਸੀਗੇ ਵੀ ਅੱਜ ਜੇ ਦਿਨੇ ਚੱਲਦੇ ਅਸੀਂ ਤਾਂ ਸਾਨੂੰ ਐਂ ਸੀਗਾ ਵੀ ਕਈ ਤਾਕਤਾਂ ਏਜੰਸੀਆਂ ਡੀਫੇਮ ਕਰਨ ਨੂੰ ਫਿਰਦੀਆਂ ਬਾਈ ਵੀ ਇਹ ਜੋ ਵੀ ਹੈਗਾ ਇਨਸਾਫ ਨੂੰ, ਅਤੇ ਪਰ ਅਸੀਂ ਰਾਤ ਚੱਲੇ ਸੀਗੇ। ਰਾਤ ਜਦੋਂ ਅਸੀਂ ਚੱਲੇ ਅਤੇ ਆ ਕੇ ਇੱਥੇ ਮੂਸੇ ਮਤਲਬ ਰਹੇ, ਅਤੇ ਹੁਣ ਦੇਖੋ ਆਪਾਂ ਨੂੰ ਤਾਂ ਵੀਰੇ ਐਕਣਾ ਵੀ ਸੰਗਤ ਨੇ ਤਾਂ ਆ ਹੀ ਜਾਣਾ, ਜਿੰਨਾ ਮਰਜ਼ੀ ਡੀਫੇਮ ਕਰ ਲਓ, ਜੋ ਬੱਚਿਆਂ ਦੇ ਦਿਲ 'ਚ ਆ, ਜੋ ਸਾਡੇ ਦਿਲ 'ਚ ਆ, ਜੋ ਬਜ਼ੁਰਗਾਂ ਦੇ ਦਿਲ 'ਚ ਆ, ਉਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਕੱਢ ਸਕਦੀ। ਇੱਧਰ ਮੇਨ ਰੋਡ ਆ, ਮੇਨ ਰੋਡ ਤੋਂ ਇੱਧਰ ਮੰਡੀ ਦੇ ਵਿੱਚ ਇੱਧਰ ਪੰਡਾਲ ਆ, ਅਤੇ ਤੁਸੀਂ ਦੇਖ ਸਕਦੇ ਹੋ ਸਾਰੀ ਪਾਰਕਿੰਗ, ਇੱਧਰ ਵੀ ਸਾਰੀ ਪਾਰਕਿੰਗ ਗੱਡੀਆਂ ਦੀ। ਉਹ ਸਾਹਮਣੇ ਪੰਡਾਲ ਨੂੰ ਐਂਟਰੀ ਆ, ਅਤੇ ਤੁਹਾਨੂੰ ਦਿਖਾ ਰਿਹਾ ਪੰਡਾਲ ਦੇ ਵਿੱਚ ਕਿੰਨੀ ਕੁ ਸੰਗਤ ਪੁੱਜੀ ਹੋਈ ਆ।
ਪ੍ਰੋਪਰ ਚੈਕਿੰਗ ਹੋ ਕੇ ਇੱਥੋਂ ਅੰਦਰ ਆਉਣ ਦਿੰਦੇ ਆ। ਪਿੱਛੇ ਤੱਕ ਪੰਡਾਲ ਆ ਹਲੇ, ਪਰ ਪੰਡਾਲ ਸਿਰਫ ਹਲੇ ਅੱਗੇ ਅੱਗੇ ਭਰਿਆ ਹੋਇਆ। ਸਾਡੇ ਨਾਲ ਕੋਈ ਨਾਨਕ